ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਾਰ ਖੜ੍ਹੇ ਹਾਂ ਪਿੰਡ ਨਡਾਲੋ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸ਼੍ਰੀ ਰਾਮ ਮੰਦਿਰ ਜੀ ਦੇ ਸਥਾਨ 'ਤੇ ਸਮੁੰਦਗਨ ਵਾਸੀ ਗ੍ਰਾਮ ਪੰਚਾਇਤ ਪ੍ਰਵਾਸੀ ਭਾਰਤੀਆਂ ਇਲਾਕੇ ਦੇ ਸਹਿਯੋਗ ਨਾਲ ਸ਼੍ਰੀ ਰਾਮ ਨੌਮੀ ਦੇ ਤਿਉਹਾਰ ਮੌਕੇ ਧਾਰਮਿਕ ਸਮਾਗਮ ਕਰਵਾਏ ਗਏ। ਇਸ ਮੌਕੇ ਮੰਦਿਰ ਦੇ ਮੁੱਖ ਸੇਵਾਦਾਰ ਮਹੰਤ ਚੰਦਰ ਭੁਜ ਦਾਸ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਰਮਾਇਣ ਜੀ ਦੇ ਭੋਗ ਪਾਏ ਗਏ, ਉਪਰੰਤ ਪੰਜਾਬ ਦੀਆਂ ਵੱਖ ਵੱਖ ਭਜਨ ਮੰਡਲੀਆਂ ਨੇ ਸ਼੍ਰੀ ਰਾਮ ਜੀ ਦੇ ਗੁਣ ਗਾਇਨ ਕੀਤੇ। ਆਓ ਤੁਹਾਨੂੰ ਅਸੀਂ ਇਸ ਸਮਾਗਮ ਦੀਆਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਕੈਮਰਾ ਪਰਸਨ ਡਾਕਟਰ ਗੋਪੀ ਚੰਦਰ ਰਾਜ ਭਪਈਆ, ਮੈਂ ਹਰਵਿੰਦਰ ਸਿੰਘ ਭੁੰਗਨੀ, ਫਤਿਹ ਨੂੰ ਚੈਨਲ ਬੇਟਿਆਣਾ ਹੁਸ਼ਿਆਰਪੁਰ। ਭਗਵਾ ਰੰਗ ਹੈ ਭਾਰਤ ਕਾ, ਭਾਰਤ ਕਾ ਭਗਵਾ ਰੰਗ ਭਗਵਾਨ ਕਾ, ਭਗਵਾਨ ਕਾ ਭਗਵਾ ਪਹਿਰ ਕੇ ਨਾਚੇ ਭਗਤਾ, ਭਗਤਾ ਮੰਦਿਰ ਬਣੇ ਅਰਮਾਨ ਕਾ, ਬੋਲੋ ਜੈ ਸ਼੍ਰੀ ਰਾਮ। राम के नाम का झंडा, हाँ राम के नाम का झंडा लहरा है ये लहरेगा, हाँ राम के नाम का झंडा लहरा है ये लहरेगा। यह त्रेता में फहरा है कलयुग में भी फहरेगा, श्री राम मंदिर नडालों में भगवान श्री रामचंद्र जी का आज प्रकाश उत्सव मनाया गया, जिसके संबंध से 8 तारीख को श्री रामायण जी के पाठ रखे गए थे, जिन्हों के आज भोग पाए गए हैं। साधु समाज इकट्ठा होया, प्रवचन हो, कथा कीर्तन होया, संगत को बड़ा निहाल करया सारने ने। उदो उपरांत फिर लंगर भंडारे का प्रोग्राम चलिया और भगवान का जस कीर्तन बखान कराया गया। बड़ा ही आनंद मैं सारा दिन लिया।